जे कदे कोई पिंड दा सरपंच भी बन जे पहली बार तो वह जित जाता है क्योंकि नवा होता है, अगली बार उनू एंटी कन्वेंसी का सामना इस करके करना पैंदा कि जिन्ने उन्हें फैसले कराए होंदे ने एक धिर तां गुस्से हुंदी होंदी है ये सरपंच ने साडे नाल ऐ करता, पर इत्थे जिहड़े फैसले हुंदे ने वह सर्वमान्य सब नूं मन्नण योग ने, मन योग अदालत दे हुक्म ने। इसे करके साडा जिहड़ा लोकतंत्र है उहदा बहुत वड्डा एक खंभा जुडिशरी है। एक दिन पहला अपने तो आजाद होया सी पाकिस्तान, बिल्कुल नाल लगदा अपने बॉर्डर स्टेट, पर उत्थे कोई संविधानिक संस्था बची नहीं। अपने कोले इलेक्शन कमीशन है, अपने कोले सुप्रीम कोर्ट है, अपने कोले सीबीआई है, अपने कोल जिन्नियां भी संविधानिक संस्थावां ने वो इंडिपेंडेंट काम कर दिया ने, उत्थे नहीं कर दिया तां इसलिए उत्थे कदे डेमोक्रेसी नहीं रह सकती। तुसीं हैरान होवोगे, मैं जदों एज एन आर्टिस्ट विचरदा सी तां पाकिस्तान तो कुछ कलाकार आउंदे सी लफ्टर चैलेंज शो दे विच, तां उत्थे एक पाकिस्तान तो एक आर्टिस्ट आया, वो कहिंदा जी साडी दुनिया दे विच कोई रीज नहीं कर सकता। मैं कहा भी तुहाडा कंट्री यार इन्नी डिस्टर्बेंस रहती है, कहिंदा साडा मान साहब साडा दुनिया का इकलौता मुल्क है पाकिस्तान जिन्हों उहदियां आपदियां फौजां ने तीन चार बार जित लिया। कहिंदा हर दो तीन साल बाद गलियां च टैंक लई फिर जांदे ने, सानूं कहिंदे ने घरे रहो असीं तुहानूं जित लिया। कोई डेमोक्रेसी कदे रही नहीं, हुण भी देख लो की हाल है। और सब तो बड़ी गल यह है, माड़ी गल यह है कि जो भी उत्थे डेमोक्रेसी आती है किसी न किसी तरीके नाल जिहड़ी सरकार टुट जाती है। हजे तक इमरान खान इकलौता इहो जिहा है जिहड़ा साबका प्राइम मिनिस्टर भी है ते जिउंदा भी है, नहीं तो उत्थे रहिंदे नहीं, जां तां बाहर जाणगे जां फांसी लग जाणी। सो इसे करके क्योंकि उत्थे जुडिशरी नूं काम नहीं कर दिता जाता, मिलटरी जिहड़ी ओवरटेक कर लैंदी है। सो मैं इस गल्लों खुशकिस्मत समझदा अपने आप नूं भी कि मैं एक इहो जी स्टेट जिहड़ी कि आजादी लियाउण दे विच इहनां ने 90% तों वध कुरबानियां दित्तियां साडे पुरखियां ने, गुरुआं पीरां शहीदां दी धरती जिथे जुल्मां दे खिलाफ लड़ना साडे खून दे विच साडे बजुर्गां तों साडे गुरुआं पीरां शहीदां तों आया। मैं उस धरती का वसनीक हाँ, तो उस धरती के उत्ते तुसी जो इंसाफ जिहड़ा तुसी दे रहे हो वो सर्वमान्य है। मैं पिछले दिन ही सारे चीफ जस्टिस इंडिया के जिहड़े उन्हां दी हाई कोर्ट के चीफ जस्टिस उन्हां दी मीटिंग हुई सी, मानयोग चीफ जस्टिस ऑफ इंडिया उत्थे आए सी, कानून मंत्री आए सी। सो सारे ने अपनी अपनी समस्यावां रखियां, इत्थे भी बहुत सारिया प्रॉब्लम्स ने जिहड़ियां हल करन वालियां ने। सो इंसाफ दे राह दे विच कोई रोड़ा नहीं अटकना चाहिए। मैं दो गल्लां सिखियां ने कि विद्यक संस्था करजई नहीं होनी चाहिए ते इंसाफ दी संस्था जिहड़ी उहदे राह च कोई रोड़ा नहीं होना चाहिए, क्योंकि जे तुहानूं चैंबर नहीं वधिया मिलणगे तुहाडे तों केस पढ़िया नहीं जाणा, बहस नहीं अच्छी कर सकते, हो सकता है उदे करके उस माहौल ना मिल करके तुसी कोई केस जिहड़ा कमजोर हो जाए जां हार जाओ, शायद किसी रब ना करे किसी इहो जिहे बंदे नाल धक्का भी हो सकता। इस करके कि माहौल नहीं मिलिया, पढ़न दा टाइम नहीं मिलिया, साडे कोल आ नहीं, साडे कोल ओह नहीं। सो बहुत सारा चीफ जस्टिस साहब ने भी उस दिन उत्थे रखियां गल्लां और मिल के काम करांगे। हरियाणा के मुख्यमंत्री साहब भी नाल सी, गवर्नर साहब भी नाल सी, ड्यूटी भी जी आ जाए। सो असी जुडिशरी के राह कोई रोड़ा नहीं रहने देना। वैसे तो मतलब एक साडा सोशल जिहड़ी सिस्टम च इन्नी कमी आ गई है, टुट गया
ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਝਗੜੇ ਭਰਾਵਾਂ ਦੇ ਜ਼ਮੀਨਾਂ ਦੇ ਆਪਸ ਵਿੱਚ ਤਕਸੀਮਾਂ ਦੇ ਜਿਹੜੇ ਝਗੜੇ ਪਹਿਲਾਂ ਪੰਚਾਇਤਾਂ ਨਿਬੇੜ ਦਿੰਦੀਆਂ ਸੀ ਜੇ ਪੰਚਾਇਤ ਤੋਂ ਨਹੀਂ ਨਿਬੜਦਾ ਸੀ ਪੰਚਾਇਤ ਕਹਿੰਦੀ ਸੀ ਭਾਈ ਆਪਣੇ ਰਿਸ਼ਤੇਦਾਰ ਨੂੰ ਬੁਲਾ ਕੇ ਕਰ ਲਓ ਕੋਈ ਮਾਮਾ ਫੁੱਫੜ ਇਹੋ ਜਿਹਾ ਹੁੰਦਾ ਸੀ ਜਿਹਦਾ ਫੈਮਿਲੀ 'ਤੇ ਪ੍ਰਭਾਵ ਹੁੰਦਾ ਸੀ ਜਿਹੜੇ ਰਿਸ਼ਤੇਦਾਰ ਜਾਂ ਪੰਚਾਇਤਾਂ ਨਿਬੇੜ ਦਿੰਦੀਆਂ ਸੀ ਉੱਥੇ ਕੇਸ ਉਹ ਅੱਜ ਹਾਈ ਕੋਰਟ ਅਤੇ ਸੁਪਰੀਮ ਕੋਰਟ 'ਚ ਕਹਿੰਦੇ ਨੇ ਕਿਉਂਕਿ ਮਾਮਾ ਅਤੇ ਫੁੱਫੜ ਵੀ ਉਹ ਸੈਕੂਲਰ ਨਹੀਂ ਰਹੇ ਮਾਮਾ ਛੋਟੇ ਭਾਈ ਵੱਲ ਹੋ ਗਿਆ ਫੁੱਫੜ ਵੱਡੇ ਭਾਈ ਵੱਲ ਹੋ ਗਿਆ ਦੋਨਾਂ ਨੂੰ ਭੜਕਾਈ ਜਾਂਦੇ ਜਾ ਕੇ ਸੁਪਰੀਮ ਕੋਰਟ ਤੋਂ ਮੁੜ ਕੇ ਆ ਕੇ ਨਿਬੇੜਨਾ ਪੰਚਾਇਤ 'ਚ ਹੀ ਪੈਂਦਾ ਪਰ ਈਗੋ ਹੈ ਸਾਡੇ ਪਿੰਡ ਇੱਕ ਲੜਾਈ ਹੋ ਗਈ ਦੋ ਭਾਈਆਂ ਦੀ ਮੈਂ ਛੋਟਾ ਹੁੰਦਾ ਸੀ ਧਰਮਗੜ ਚੌਂਕੀ ਪੈਂਦੀ ਸਾਨੂੰ ਹੁਣ ਸਾਨੂੰ ਪੁਲਿਸ ਸਟੇਸ਼ਨ ਚੀਮਾ ਪੈਂਦਾ ਤਾਂ ਦੋਨੋਂ ਭਾਈ ਇੱਕ ਦੂਜੇ ਦੇ ਵਿਰੁੱਧ ਰਿਪੋਰਟ ਲਿਖਾਉਣ ਚਲੇ ਗਏ ਇੱਕ ਟਰੈਕਟਰ 'ਤੇ ਜਾਂਦਾ ਸੀ ਇੱਕ ਤੁਰ ਕੇ ਕਿਉਂਕਿ ਸਾਡੇ ਪਿੰਡ ਚੋਹਾ ਲੰਘਦਾ ਟਰੈਕਟਰ ਨੂੰ ਪੁਲ ਦੇ ਉੱਤੋਂ ਵੀ ਆਉਣਾ ਪੈਣਾ ਸੀ ਉਹ ਚੋਹੇ ਦੇ ਵਿੱਚ ਦੀ ਲੰਘ ਗਿਆ ਤਾਂ ਥੋੜ੍ਹਾ ਜਿਹਾ ਤੁਰਨ ਵਾਲਾ ਅੱਗੇ ਹੋ ਗਿਆ ਜਦੋਂ ਪਿੱਛੋਂ ਟਰੈਕਟਰ ਆਇਆ ਗਰਮੀ ਸੀ ਆਹੀ ਦਿਨ ਸੀ ਤਾਂ ਉਹਦਾ ਭਾਈ ਕਹਿੰਦਾ ਚੱਲ ਕੋਈ ਨਹੀਂ ਜੰਮੇ ਤਾਂ ਇੱਕੋ ਪੇਟੋ ਹੀ ਹਾਂ ਟਰੈਕਟਰ 'ਤੇ ਬਹਿ ਜਾ ਮੇਰੇ ਨਾਲ ਤਾਂ ਥੱਲੇ ਪੈਰ ਨੰਗੇ ਨੇ ਤੇਰੇ ਗਰਮੀ ਲੱਗਦੀ ਹੋ ਇੱਕੋ ਟਰੈਕਟਰ 'ਤੇ ਗਏ ਦੋਨੋਂ ਪੁਲਿਸ ਵਾਲਿਆਂ ਨੂੰ ਉੱਥੇ ਚੌਂਕੀ 'ਚ ਇੱਕ ਦੂਜੇ ਦੇ ਵਿਰੁੱਧ ਰਿਪੋਰਟ ਲਿਖਾ ਕੇ ਵਾਪਸ ਆ ਗਏ ਦੋ ਘੰਟਿਆਂ ਬਾਅਦ ਪੁਲਿਸ ਵਾਲਾ ਮੋਟਰਸਾਈਕਲ 'ਤੇ ਦੋ ਆਏ ਦੋਨਾਂ ਤੋਂ ਦੋ ਦੋ ਹਜ਼ਾਰ ਰੁਪਏ ਲੈ ਕੇ ਦੋਨੇ ਠੀਕ ਹੋ ਗਏ ਹੋਰ ਕੋਈ ਮਤਲਬ ਨਹੀਂ ਦੋਨੇ ਠੀਕ ਕਦੇ ਇਹਦੇ ਵੀ ਲੱਗੇ ਮੈਂ ਤੇਰੇ ਵੀ ਲੱਗ ਗਏ ਸੋ ਇਹ ਜਿਹੜਾ ਕਲਚਰ ਹੈ ਇਹਨੂੰ ਅਸੀਂ ਹੁਣ ਬਦਲਣਾ ਚਾਹੁੰਦੇ ਹਾਂ ਕਿ ਗੱਲ ਗੱਲ 'ਤੇ ਥਾਣੇ ਜਾਣ ਦੀ ਲੋੜ ਨਾ ਪਵੇ ਥਾਣੇ ਪੁਲਿਸ ਤੋਂ ਥਾਣੇ ਦੇ ਵਿੱਚ ਜਿਹੜੀ ਪੁਲਿਸ ਹੈ ਉਹਨੂੰ ਪੋਲੀਟੀਸ਼ੀਅਨ ਜਿਹੜੇ ਨੇ ਉਹ ਉਹਦੇ ਵਿੱਚ ਇੰਟਰਫੇਅਰ ਨਾ ਕਰਨ ਇਹਨੂੰ ਛੱਡ ਦੇ ਇਹਨੂੰ ਫੜ ਲਾ ਅੱਜ ਜੇ ਵਾਸ਼ਿੰਗਟਨ ਦੇ ਨਿਊਯਾਰਕ ਦੇ ਸ਼ਿਕਾਗੋ ਦੇ ਜਾਂ ਸਿਆਟਲ ਦੇ ਜਾਂ ਸੈਨ ਫਰਾਂਸਿਸਕੋ ਦੇ ਕਿਸੇ ਥਾਣੇ 'ਚ ਜੋ ਬਾਈਡਨ ਫੋਨ ਕਰਦੇ ਕਿ ਇਹਨੂੰ ਛੱਡ ਦਿਓ ਜੀ ਜਾਂ ਇਹਨੂੰ ਫੜ ਲਓ ਅੱਧੇ ਘੰਟੇ 'ਚ ਉਹਨੂੰ ਰਿਜ਼ਾਈਨ ਕਰਨਾ ਪਊਗਾ ਅੱਗੇ ਉਹ ਸ਼ੈਰਿਫ ਇਹ ਕਹਿੰਦਾ ਹੈ ਮਿਸਟਰ ਪ੍ਰੈਜੀਡੈਂਟ ਵਾਈਟ ਹਾਊਸ 'ਚੋਂ ਰੂਲ ਬਣਾ ਕੇ ਭੇਜ ਦਿਓ ਕਿ ਇਹਨੂੰ ਫੜ ਲਿਆ ਕਰੋ ਇਹਨਾਂ ਨੂੰ ਛੱਡ ਦਿਆ ਕਰੋ ਪਰ ਕਾਨੂੰਨ ਦੇ ਵਿੱਚ ਨਾ ਤੁਸੀਂ ਲਾਗੂ ਕਰਨ ਦੇ ਵਿੱਚ ਜਿਹੜੇ ਝੰਡਾ ਪਾ ਉਹ ਸਿਸਟਮ ਹੈ ਪੰਜਾਬ ਦੇ ਵਿੱਚ ਉਹਨਾਂ ਕੇ ਥਾਣਿਆਂ ਦੇ ਵਿੱਚ ਕੋਈ ਮੰਤਰੀ ਨਾ ਪਾਉਂਦਾ ਫਿਰ ਬਹੁਤ ਸਾਰੀਆਂ ਪੁਲਿਸ ਦੀਆਂ ਵੀ ਰਿਫੋਰਮਸ ਲੈ ਕੇ ਆਉਣੇ ਨੇ ਤੁਸੀਂ ਇੱਥੋਂ ਕਿਸੇ ਨੂੰ ਮੁਜਰਮ ਨੂੰ ਸਜ਼ਾ ਦੇ ਦਿੰਦੇ ਹੋ ਉਹਨੂੰ ਜੇਲ੍ਹ 'ਚ ਭੇਜ ਦਿੰਦੇ ਮੈਨੂੰ ਇਹ ਸਮਝ ਨਹੀਂ ਆਉਂਦੀ ਜੇਲ੍ਹ 'ਚ ਜਾ ਕੇ ਵੀ ਕਿਵੇਂ ਵੀ ਆਈ ਪੀ ਆ ਉਹ ਵੀ ਆਈ ਪੀ ਸੈੱਲ ਹੈ ਏਸੀ ਲੱਗਿਆ ਟੀ ਵੀ ਲੱਗਿਆ ਬੈਡਮਿੰਟਨ ਖੇਡਦੇ ਹੈ ਅਸੀਂ ਕੀ ਕੀਤਾ ਅਸੀਂ ਜੇਲ੍ਹਾਂ 'ਚੋਂ ਵੀ ਆਈ ਪੀ ਸੈੱਲ ਜਿਹੜੇ ਨੇ ਉਹ ਖਤਮ ਕਰਕੇ ਉਹਨੂੰ ਐਡਮਿਨ ਬਲੌਕ ਬਣਾਤਾ ਜੇਲ੍ਹ ਦੇ ਜਿਹੜੇ ਮੁਲਾਜ਼ਮ ਨੇ ਉਹ ਤਾਂ ਪੱਖੇ 'ਚ ਕੰਮ ਕਰ ਰਹੇ ਨੇ ਜਿਹੜੇ ਕੈਦੀ ਨੇ ਉਹ ਏਸੀ 'ਚ ਬੈਠੇ ਨੇ ਸੋ ਜੇ ਕਿਸੇ ਨੂੰ ਖਤਰਾ ਹੋਊਗਾ ਜਾਂ ਕੋਈ ਇਸ ਤਰ੍ਹਾਂ ਅਸੀਂ ਅਲੱਗ ਤੋਂ ਕੈਬਨ ਬਣਾ ਦਾਂਗੇ ਪਰ ਰਹੂਗਾ ਉਹ ਨੋਰਮਲ ਵਾਲਾ ਵੀ ਆਈ ਪੀ ਕਾਹਦਾ ਸਟੇਟਸ ਵੀ ਆਈ ਪੀ ਇੱਥੋਂ ਜੇਲ੍ਹ 'ਚੋਂ ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਹੋਸਪਿਟਲਾਂ 'ਚ ਬੈਠੇ ਨੇ ਬੜੇ ਬੜੇ ਕਮਰੇ ਲੈ ਕੇ ਜਿੱਥੇ ਮਤਲਬ ਹੈਗੇ ਜੇਲ੍ਹ 'ਚ ਸੋ ਇਸ ਕਰਕੇ ਕਾਨੂੰਨ ਜਿਹੜਾ ਤੁਸੀਂ ਇੱਥੋਂ ਲਾਗੂ ਕਰਦੇ ਹੋ ਜਿਹੜਾ ਤੁਸੀਂ ਇੱਥੋਂ ਸਜ਼ਾ ਦੇ ਕੇ ਭੇਜਦੇ ਹੋ ਉਹ ਇੰਪਲੀਮੈਂਟ ਵੀ ਹੋਣੀ ਚਾਹੀਦੀ ਹੈ ਨਾ ਕਿ ਇਹ ਲੱਗੇ ਕਿ ਆਓ ਜੀ ਚਲੋ ਕੋਈ ਗੱਲ ਨਹੀਂ ਜੀ ਚੋਰ ਮੋਰੀਆਂ ਹੈਗੀਆਂ ਨੇ ਇੱਧਰ ਵੀ ਆ ਜਾਂਗੇ ਬਾਹਰ ਇੱਧਰ ਵੀ ਆ ਜਾਂਗੇ ਸੋ ਤੁਸੀਂ ਬਹੁਤ ਸਾਰੇ ਮੇਰੇ ਤੋਂ ਬਹੁਤ ਹੀ ਜ਼ਿਆਦਾ ਸੀਨੀਅਰ ਹੋ ਬਹੁਤ ਸਾਰੇ ਵੱਡੇ ਵੱਡੇ ਫੈਸਲੇ ਤੁਹਾਡੀਆਂ ਕਲਮਾਂ ਰਾਹੀਂ ਹੋ ਚੁੱਕੇ ਨੇ ਅਤੇ ਅੱਜ ਦੀ ਡੇਟ 'ਚ ਇਨਸਾਫ ਦੀ ਗੁਹਾਰ ਜਿਹੜੀ ਹਰ ਬੰਦਾ ਲਾਉਂਦਾ ਔਰ ਇਨਸਾਫ ਮਿਲਣਾ ਚਾਹੀਦਾ ਔਰ ਜਿੱਥੋਂ ਤੱਕ ਪ੍ਰਧਾਨ ਜੀ ਨੇ ਕਿਹਾ ਕਿ ਇੱਕ ਬਜਟ ਬਣਾ ਲਿਆ ਅਤੇ ਉਹ ਇਹਨਾਂ ਨੂੰ ਜ਼ਿਆਦਾ ਲੱਗਿਆ ਮੈਂ ਇਹਨਾਂ ਨਾਲ ਸਹਿਮਤ ਹਾਂ ਚ
ਜਦੋਂ ਇਹਨਾਂ ਨੇ ਆਪ ਹੀ ਕਿਹਾ ਕਿ ਜ਼ਿਆਦਾ ਆ। ਸੋ ਉਹਦੇ ਚ ਕਰਦੇ ਹੁੰਦੇ ਜਿਵੇਂ ਇਹਨਾਂ ਤੇਰਾ ਨਾ ਮੇਰਾ ਦੋਨਾਂ ਦੀ ਰਹਿ ਜੂਗੀ। ਮੈਂ ਅੱਜ ਇਸ ਬਾਰ ਐਸੋਸੀਏਸ਼ਨ ਦੀ ਵਿੱਚ ਜਿਹੜੀ ਤੁਸੀਂ ਜੋ ਵੀ ਕੁਛ ਕਰਨਾ ਹੈ ਉਹਦੇ ਵਾਸਤੇ 2.5 ਕਰੋੜ ਰੁਪਈਆ ਮੈਂ ਨਹੀਂ ਚਾਹੁੰਦਾ ਫਿਰ ਕਹਿਣਾ ਕਿ ਕੋਈ ਜੁਡੀਸ਼ਰੀ ਦੇ ਰਾਹ ਦੇ ਵਿੱਚ ਕੋਈ ਐਸੀ ਚੀਜ਼ ਰੋੜਾ ਬਣੇ। ਤੁਹਾਨੂੰ ਫੈਸਿਲਿਟੀਆਂ ਇੱਥੇ ਚਾਹੀਦੀਆਂ ਬਿਲਕੁਲ। ਬਹੁਤ ਸਾਰੇ ਮੇਰੇ ਦੋਸਤਾਂ ਦੇ ਬੇਟੇ ਬੇਟੀਆਂ ਇੱਥੇ ਕੰਮ ਕਰਦੇ ਨੇ, ਬਹੁਤ ਸਾਰੇ ਮੇਰੇ ਦੋਸਤ ਵੀ ਇੱਥੇ ਨੇ। ਸੋ ਬਾਰ ਐਸੋਸੀਏਸ਼ਨ, ਮੈਂ ਸਾਰੀਆਂ ਬਾਰ ਐਸੋਸੀਏਸ਼ਨ ਜਾਊਂਗਾ, ਐਪਰੀਸ਼ੀਏਟ ਕਰਨ ਦੀ ਲੋੜ ਹੈ। ਔਰ ਲੇਟੈਸਟ ਟੈਕਨੀਕਸ ਦੀਆਂ ਪੇਪਰਲੈਸ ਕੋਰਟਸ ਆ ਗਈਆਂ ਹੁਣ ਤਾਂ, ਹੈ ਨਾ, ਕਿੰਨਾ ਕਾਗਜ਼ ਆਪਣਾ ਜਿਹੜਾ ਉਹਦੇ ਨਾਲ ਫਿਰ ਦਰਖਤ ਜਾਂਦੇ ਨੇ ਨਾਲ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਸ ਕਰਕੇ ਵੀ ਕਰਦਾ ਕਿ ਤੁਸੀਂ ਟਾਈਮ ਕੱਢਿਆ, ਕਿਉਂਕਿ ਪਤਾ ਲੱਗਿਆ ਕਿ ਇੱਥੇ 25,000 ਤੋਂ ਲੈ ਕੇ 40,000 ਤੱਕ ਹਰ ਰੋਜ਼ ਡੇਲੀ ਦੀ ਮੂਵਮੈਂਟ ਹੈ। ਸੋ ਇੰਨੀ ਵੱਡੀ ਕੋਰਟ ਹੈ ਔਰ ਇੰਨੇ ਤੁਹਾਡੇ ਬਰਡਨ ਤੁਹਾਡੇ ਰਹਿੰਦੇ ਨੇ ਤੁਹਾਡੇ ਉੱਤੇ। ਅੱਜ ਕੱਲ੍ਹ ਕੀ ਹੈ ਕਿ ਪ੍ਰਾਈਵੇਟ ਸੈਕਟਰ ਆ ਗਿਆ, ਬੰਦਾ ਲੈਪਟੋਪ ਰਾਹੀਂ ਅੱਧਾ ਦਫ਼ਤਰ ਘਰ ਲੈ ਜਾਂਦਾ, ਫਿਰ ਦਿਮਾਗ ਰਾਹੀਂ ਅੱਧਾ ਘਰ ਦਫ਼ਤਰ 'ਚ ਲਈ ਫਿਰਦਾ ਹੁੰਦਾ। ਅਗਲੇ ਦਿਨ ਨੂੰ ਟਾਈਮ ਨਹੀਂ ਮਿਲ ਰਿਹਾ ਰਿਲੈਕਸੇਸ਼ਨ ਦਾ। ਤੁਹਾਡੀ ਵੀ ਇਹੀ ਹਾਲਤ ਹੈ, ਕਿਉਂਕਿ ਜਦੋਂ ਮੈਂ ਕੋਈ ਫੈਸਲਾ ਬਾਰੇ ਅਖਬਾਰ 'ਚ ਪੜ੍ਹਦਿਆਂ ਕਿ 750 ਪੰਨਿਆਂ ਦਾ ਫੈਸਲਾ, ਮੈਂ ਕਿਹਾ ਵੀ 750 ਪੰਨੇ, ਅਤੇ ਫਿਰ ਤਾਂ ਉਹਦੇ ਫਿਰ 2,000 ਪੰਨਿਆਂ ਦੇ ਵੀ ਫੈਸਲੇ ਪਏ ਨੇ, ਜਾਂ ਉਹਨਾਂ ਦੇ ਜਿਹੜੇ ਜਿਹੜੀ ਬਹਿਸ ਹੈ ਉਹਦਾ ਜਿਹੜੇ ਕਾਰਨ। ਸੋ ਇਹ ਬਹੁਤ ਵੱਡਾ ਬਰਡਨ ਹੈ ਤੁਹਾਡੇ 'ਤੇ, ਤੁਸੀਂ ਲੈ ਰਹੇ ਹੋ। ਮੈਂ ਇੱਕ ਐਗਜ਼ਾਮਪਲ ਦੇਊਂਗਾ, ਮੈਨੂੰ ਵੀ ਕਿਸੇ ਨੇ ਕਿਹਾ ਸੀਗਾ, ਇੱਕ NBA ਚੱਲਦੀ ਹੈ, ਨੈਸ਼ਨਲ ਬਾਸਕਟਬਾਲ ਐਸੋਸੀਏਸ਼ਨ ਅਮੈਰੀਕਾ 'ਚ ਪਲੇਅ ਆਫ ਚੱਲ ਰਹੇ ਨੇ, ਅੱਜ ਕੱਲ੍ਹ ਵੀ ਚੱਲ ਰਹੀ ਹੈ ਲਿਬਰੋਨ। ਉਹਦੇ 'ਚ ਇੱਕ ਪਲੇਅਰ ਸੀਗਾ ਲਿਬਰੋਨ ਜੇਮਸ, ਉਹ ਪਲੇਅਰ ਬਹੁਤ ਵਧੀਆ ਸੀ, ਉਹਨੂੰ ਮਹਿੰਗੀ ਫਰੈਂਚਾਈਜ਼ ਖਰੀਦ ਲੈਂਦੀ ਸੀ ਪੈਸੇ ਦੇ ਕੇ, ਪਰ ਨਾਲ ਦੇ ਪਲੇਅਰ ਮਾੜੇ ਹੁੰਦੇ ਸੀ ਤਾਂ ਉਹ ਹਾਰ ਜਾਂਦਾ ਸੀ, ਚੈਂਪੀਅਨ ਨਹੀਂ ਬਣਿਆ। ਤਾਂ ਉਹਦੇ ਬਾਰੇ ਗੱਲ ਫੈਲੀ ਕਿ ਇਹ ਪੈਸੇ ਲੈਂਦਾ ਬਸ, ਇਹਨੂੰ ਚੈਂਪੀਅਨ ਬਣਨ ਦਾ ਕੋਈ ਚਾਅ ਨਹੀਂ। ਉਹਨੇ ਦਿਲ 'ਤੇ ਲਾ ਲਈ, ਆਪਣੀ ਟੀਮ ਕਲੀਵਲੈਂਡਰਸ ਵੱਲੋਂ ਵਾਪਸ ਚਲਾ ਗਿਆ। ਉਹਨੇ ਕਿਹਾ ਮੈਂ ਪੈਸੇ ਘੱਟ ਲੈ ਲੂੰਗਾ ਪਰ ਨਾਲ ਦੀ ਟੀਮ ਮੈਨੂੰ ਚੁਣਨ ਦਾ ਮੌਕਾ ਦਿਓ। ਉਹਨੇ ਆਪਣੇ ਦੋਸਤ ਮਿੱਤਰ ਇੱਕ ਹੋਰ ਫਰੈਂਚਾਈਜ਼ 'ਚੋਂ ਲਏ, ਟੀਮ ਬਣਾ ਲਈ ਅੱਛੀ, ਟੀਮ ਫਾਈਨਲ 'ਚ ਪਹੁੰਚ ਗਈ। ਬੈਸਟ ਆਫ 7 ਹੁੰਦਾ ਫਾਈਨਲ, ਉੱਥੇ ਜਿਹੜਾ 4 ਜਿੱਤੂਗਾ ਉਹ ਚੈਂਪੀਅਨ। ਪਹਿਲਾ ਮੈਚ ਗੋਲਡਨ ਸਟੇਟ ਵਾਰੀਅਰ ਨਾਲ ਸੀ, ਉਹ ਵੀ ਫਾਈਨਲ ਸੀਗੇ, ਬਹੁਤ ਤਕੜੀ ਟੀਮ ਆ ਉਹ। ਪਹਿਲਾ ਮੈਚ ਹਾਰ ਗਿਆ ਲਿਬਰੋਨ ਜੇਮਸ 1-0, ਦੂਜਾ ਮੈਚ ਵੀ ਹਾਰ ਗਿਆ 2-0, ਤੀਜਾ ਮੈਚ ਵੀ ਹਾਰ ਗਿਆ 3-0। ਕਹਿੰਦੇ ਵੀ ਇਹਦੀ ਕਿਸਮਤ ਚੈਂਪੀਅਨ ਬਣਨਾ ਲਿਖਿਆ, ਕਿਉਂਕਿ 3-0 ਤੋਂ ਕੋਈ ਵਾਪਸ ਨਹੀਂ ਆਈ ਟੀਮ। ਚੌਥਾ ਮੈਚ ਲਿਬਰੋਨ ਜਿੱਤ ਗਿਆ 3-1, ਪੰਜਵਾਂ ਲਿਬਰੋਨ ਦੀ ਟੀਮ ਜਿੱਤ ਗਈ 3-2, ਛੇਵਾਂ 3-3, ਸੱਤਵਾਂ ਮੈਚ ਫਾਈਨਲ ਮੈਚ, ਆਖਰੀ 2 ਸਕਿੰਟ ਰਹਿੰਦੇ ਸੀ, ਟਾਈਮ ਆਊਟ ਲਿਆ ਹੋਇਆ ਸੀ। 2 ਸਕਿੰਟ ਦਾ ਮਤਲਬ ਹੈ ਜੇ ਬਾਲ ਉਹਦੇ ਕੋਲ ਲਿਬਰੋਨ ਕੋਲ ਜਾਊ, ਲਿਬਰੋਨ ਨੇ ਸਿਰਫ 3-ਪੁਆਇੰਟਰ ਵਾਸਤੇ ਟਰਾਈ ਕਰਨਾ, ਪੈ ਗਿਆ ਤਾਂ ਠੀਕ ਹੈ, ਤਾਂ ਓਵਰ ਟਾਈਮ ਜਾਊ। ਉਹਨੇ ਬਾਲ ਲਿਬਰੋਨ ਕੋਲ ਆਈ, ਲਿਬਰੋਨ ਨੇ 3 ਪੁਆਇੰਟਸ ਪਾਇਆ ਅਤੇ ਉਹ ਪੈ ਗਿਆ 105-102 'ਤੇ, ਲਿਬਰੋਨ ਚੈਂਪੀਅਨ ਬਣ ਗਿਆ। ਤਾਂ ਉਹਨੂੰ ਗਰਾਊਂਡ ਦੇ ਵਿੱਚ ਇੰਟਰਵਿਊ ਕੀਤਾ ਗਿਆ ਕਿ ਕੀ ਕਹਿਣਾ ਚਾਹੋਗੇ, ਉਹ ਕਹਿੰਦਾ ਪਤਾ ਨਹੀਂ ਕਿਉਂ, ਉਹ ਕਹਿੰਦਾ ਰੱਬ ਮੇਰੀ ਡਿਊਟੀ ਔਖੇ ਕੰਮਾਂ 'ਤੇ ਲਾ ਦਿੰਦਾ, ਮੇਰੀ ਡਿਊਟੀ ਔਖੇ ਕੰਮਾਂ 'ਤੇ ਲਾ ਦਿੰਦਾ, ਮੁਸ਼ਕਿਲ ਕੰਮਾਂ 'ਤੇ ਰੱਬ ਮੇਰੀ ਡਿਊਟੀ ਲਾ ਦਿੰਦਾ। ਜਿਵੇਂ ਲੈ ਹੁਣ ਕਹਿੰਦਾ ਕਲੀਵਲੈਂਡ ਨੂੰ ਚੈਂਪੀਅਨ ਬਣਾਉਣਾ ਕਿੰਨਾ ਔਖਾ ਕੰਮ ਹੈ, ਲੈ ਮੇਰੀ ਡਿਊਟੀ ਰੱਬ ਨੇ ਇੱਥੇ ਲਾਤੀ। ਪਰ ਕਹਿੰਦਾ ਸ਼ਾਇਦ ਰੱਬ ਮੇਰੀ ਡਿਊਟੀ ਤਾਂ ਲਾਉਂਦਾ ਕਿਉਂਕਿ ਉਹਨੂੰ ਪਤਾ ਹੈ ਕਿ ਮੈਂ ਔਖੇ ਕੰਮ ਕਰ ਲੈਣਾ। ਤੁਸੀਂ ਤੁਹਾਡੀ ਡਿਊਟੀ ਵੀ ਇਸ ਜਗ੍ਹਾ 'ਤੇ ਲੱਗੀ ਹੈ, ਔਖੇ ਕੰਮ ਨੇ, ਪਰ ਪਰਮਾਤਮਾ ਨੇ ਸ਼ਾਇਦ ਤੁਹਾਨੂੰ ਇੰਨਾ ਅਕਲ, ਇੰਨੀ ਮਤ
इन्नी पढ़ाई दिती हुई है कि तुसीं उन्हां औखे कम्मां नूं करन दे काबल हो। मेरे वल्लों सारे जज साहिबान दा, चीफ साहब दा, पीजी साहब दा, प्रधान जी दा, सारे जी मेरे आए बैठे, बहुत बहुत तुहाडा धन्नवाद है। जे किसी दी शान दे खिलाफ कोई लफज बोलिया गया होवे तां ओह मैथों जदों मर्जी माफ़ी मंग सकदा। आम तौर पर ट्रडिशनल है कि माफ़ी चाहते हैं, सो आप इस निशान के खिलाफ लफज बोल रहे हैं। साढ़े फितरत के ही है नहीं, तबीयत ही है नहीं। तंदुरुस्त रहो, परिवार खुश रहो।